ਹਾਂਜੀ, ਕੀ ਹਾਲ ਨੇ ਸਾਰਿਆਂ ਦੇ। ਤੇ YouTube ਵਾਲੇ ਆਪਾਂ ਇੱਕ ਨਵਾਂ ਕੰਮ ਸੋਚ ਰਹੇ ਸੀ, ਠੀਕ ਹੈ। ਅਤੇ ਹੁਣ ਆਪਾਂ ਇੰਟਰਵਿਊ ਪਾਇਆ ਕਰਾਂਗੇ ਅਤੇ ਕੰਪਨੀਆਂ ਬਾਰੇ ਦੱਸਿਆ ਕਰਾਂਗੇ, ਪਰ ਬਹੁਤ ਘੱਟ। ਅਤੇ ਹੁਣ ਆਪਾਂ ਡੇਲੀ ਰੂਟੀਨ 'ਚ ਕੀ ਹੁੰਦਾ ਵਾ, ਠੀਕ ਹੈ, ਕਿਹੜੇ ਏਜੰਟ ਦਾ ਆਫਿਸ ਕਿੱਥੇ ਆ। ਜਿਵੇਂ ਅਸੀਂ ਸ਼ਿਮਲਾ ਘੁੰਮਣ ਜਾ ਰਹੇ ਹਾਂ ਹੁਣ ਮੈਂ, ਅਤੇ ਸ਼ਿਮਲੇ ਦਾ ਤੁਹਾਨੂੰ ਟ੍ਰਿਪ ਦਿਖਾਊਂਗਾ। ਅਤੇ ਕਿਹੜੇ ਬਾਈ ਚਾਹੁੰਦੇ ਆ ਵੀ ਆਪਾਂ ਇੱਦਾਂ ਦੀ ਵੀਡੀਓ ਪਾਇਆ ਕਰੀਏ ਜਿੱਥੇ ਵੀ ਆਪਾਂ ਘੁੰਮਣ ਜਾਂਦੇ ਹਾਂ। ਜਿਹੜੇ ਚਾਹੁੰਦੇ ਆ ਆਪਾਂ ਇੱਦਾਂ ਦੀ ਵੀਡੀਓ ਪਾਈ ਕਰੀਏ, ਆਪਾਂ ਨੂੰ ਕਮੈਂਟ